ਅੱਜ ਦੀ ਵੀਡੀਓ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ। ਅੱਜ ਅਸੀਂ ਕਰਨ ਜਾ ਰਹੇ ਹਾਂ ਇਨਫੀਨੇਟਿਵ। ਪਹਿਲਾਂ ਅਸੀਂ ਸਮਝਾਂਗੇ ਕਿ ਇਨਫੀਨੇਟਿਵ ਕੀ ਹੈ। ਇਨਫੀਨੇਟਿਵ ਇਜ਼ ਟੂ ਪਲੱਸ verb first. It functions as a noun, adjective or adverb. ਤਾਂ ਜਦੋਂ ਬੇਸ ਵਰਬ ਸੈਂਟੈਂਸ ਵਿੱਚ ਟੂ ਪਲੱਸ ਫਸਟ ਵਰਬ ਦੇ ਰੂਪ ਵਿੱਚ ਹੋਵੇ ਅਤੇ ਉਹ ਨਾਊਨ, ਐਡਜੈਕਟਿਵ ਜਾਂ ਐਡਵਰਬ ਦੀ ਤਰ੍ਹਾਂ ਕੰਮ ਕਰੇ ਤਾਂ ਉਸ ਨੂੰ ਇਨਫੀਨੇਟਿਵ ਕਿਹਾ ਜਾਂਦਾ ਹੈ। ਅਸੀਂ ਇਸ ਦੀ ਇੱਕ ਐਗਜ਼ਾਮਪਲ ਲਵਾਂਗੇ। ਚਿਲਡਰਨ ਲਵ ਟੂ ਪਲੇ। ਇਸ ਸੈਂਟੈਂਸ ਦੇ ਵਿੱਚ ਟੂ ਪਲੇ ਇਨਫੀਨੇਟਿਵ ਵਰਬ ਹੈ। ਸੈਂਟੈਂਸ ਦੇ ਵਿੱਚ ਸਬਜੈਕਟ ਜਾਂ ਟੈਂਸ ਬਦਲਣ ਦਾ ਇਨਫੀਨੇਟਿਵ ਵਰਬ 'ਤੇ ਕੋਈ ਅਸਰ ਨਹੀਂ ਹੁੰਦਾ ਹੈ। ਇਸ ਦੇ ਲਈ ਅਸੀਂ ਕੁਝ ਸੈਂਟੈਂਸ ਲਵਾਂਗੇ, ਜਿਵੇਂ ਕਿ ਦੇ ਆਰ ਕਮਿੰਗ ਟੂ ਮੀਟ ਮੀ। ਸੈਕਿੰਡ ਹੈ ਦੇ ਕਮ ਟੂ ਮੀਟ ਮੀ। ਥਰਡ ਹੈ ਹੀ ਕਮਸ ਟੂ ਮੀਟ ਮੀ। ਇਹਨਾਂ ਸੈਂਟੈਂਸਸ ਦੇ ਵਿੱਚ ਟੂ ਮੀਟ ਜੋ ਹੈ ਉਹ ਇਨਫੀਨੇਟਿਵ ਹੈ। ਅਸੀਂ ਦੇਖਦੇ ਹਾਂ ਕਿ ਸੈਂਟੈਂਸ ਬਦਲਣ ਦੇ ਨਾਲ ਜੋ ਫਾਰਮ ਹੈ ਕਮ, ਉਸ ਦੇ ਵਿੱਚ ਚੇਂਜ ਆ ਰਿਹਾ ਹੈ। ਉਹ ਕਮਿੰਗ, ਕਮ ਅਤੇ ਕਮਸ ਦੇ ਵਿੱਚ ਬਦਲ ਰਹੀ ਹੈ, ਪਰ ਟੂ ਮੀਟ ਜੋ ਹੈ ਉਹ ਸਾਰੇ ਸੈਂਟੈਂਸਸ ਦੇ ਵਿੱਚ ਅਨਚੇਂਜ ਹੈ। ਇਸ ਨੂੰ ਅਸੀਂ ਇਨਫੀਨੇਟਿਵ ਵਰਬ ਕਹਿੰਦੇ ਹਾਂ। ਇਸ ਤੋਂ ਅੱਗੇ ਅਸੀਂ ਵਿਦਿਆਰਥੀਓ ਪਲੱਸ ਟੂ ਕਲਾਸ ਦੀ ਬੁੱਕ ਰੇਨਬੋ ਆਫ ਇੰਗਲਿਸ਼ ਦੀ ਜੋ ਐਕਸਰਸਾਈਜ਼ਜ਼ ਹੈ ਉਸ ਦੇ ਵਿੱਚ ਆਏ ਹੋਏ ਇਨਫੀਨੇਟਿਵ ਸੈਂਟੈਂਸਿਜ਼ ਨੂੰ ਸੋਲਵ ਕਰਾਂਗੇ। ਇਹ ਬੁੱਕ ਦੇ ਲੈਸਨ ਨੰਬਰ 2nd, 4th, 6th, 7th, 8th ਅਤੇ 10th ਦੀ ਡੂ ਐਜ਼ ਡਾਇਰੈਕਟ ਐਕਸਰਸਾਈਜ਼ਜ਼ ਦੇ ਵਿੱਚ ਦਿੱਤੇ ਹੋਏ ਹਨ। ਅਸੀਂ ਇੱਥੇ ਇਹਨਾਂ ਸਾਰਿਆਂ ਨੂੰ ਇੱਕੋ ਵੀਡੀਓ ਦੇ ਵਿੱਚ ਸੋਲਵ ਕਰ ਰਹੇ ਹਾਂ। ਫਸਟ ਵਨ, ਦਿਸ ਮੈਂਗੋ ਇਜ਼ ਫਿਟ ਡੈਸ਼ verb eat. Answer is this mango is fit to eat. Second one is dash is human err. Answer is to err is human. Third sentence is there is no one dash this claim verb challenge. Answer is there is no one to challenge this claim. Fourth one, dash is the lot of mankind verb toil. Answer is to toil is the lot of mankind. Number fifth is the ability dash peculiar to mankind verb laugh. Answer is the ability to laugh is peculiar to mankind. Sixth one is can you hope dash the stars. Answer is can you hope to count the stars. Next one is he is slow from forgive. Answer is he is slow to forgive. Eighth is I am sorry dash this verb form hear. Answer is I am sorry to hear this. Next is I have come dash you verb form see. Answer is I have come to see you. Next one, he was quick dash the point verb is understand. Answer is he was quick to understand the point. Number 11th is it is a penal offence dash a public servant verb is bribe. Answer is it is a penal offence to bribe a public servant. Last one is the boys are anxious dash verb is learn. Answer is the boys are anxious to learn. ਤਾਂ ਵਿਦਿਆਰਥੀਓ ਅਸੀਂ ਦੇਖਦੇ ਹਾਂ ਕਿ ਸਾਰੇ ਹੀ ਸੈਂਟੈਂਸਸ ਦੇ ਵਿੱਚ ਜੋ ਵਰਬ ਸਾਨੂੰ ਭਰਨ ਦੇ ਲਈ ਦਿੱਤੀ ਗਈ ਸੀ ਉਸ ਦੇ ਅੱਗੇ ਅਸੀਂ ਟੂ ਲਾ ਕੇ ਇਸ ਨੂੰ ਭਰ ਦਿੱਤਾ ਹੈ।
ਉਮੀਦ ਹੈ ਕਿ ਤੁਹਾਨੂੰ ਇਹ ਸਾਰੀ ਐਕਸਰਸਾਈਜ਼ ਸਮਝ ਆ ਗਈ ਹੋਵੇਗੀ। ਇਹ ਸਾਰੇ ਸੈਂਟੈਂਸ ਤੁਸੀਂ ਆਪਣੀਆਂ ਕਾਪੀਆਂ 'ਤੇ ਨੋਟ ਕਰ ਲੈਣੇ ਹਨ। ਧੰਨਵਾਦ।